अस्सलाम वालेकुम जी, क्या हाल चाल है। मैं हाँ नईमुल हक, ते तुसरे ते पियो मेरा यूट्यूब दा चैनल नईमुल हक व्लॉग्स। सारे दोस्त कह रहे हो फियत ना लोसन, ते उन्हें एक रिक्वेस्ट कर दूं कि सारे चैनल को सब्सक्राइब कर गिनो। ते आदम जमीन लूते माशाल्लाह, हर तरफ सब्जा ही सब्जा है, माशाल्लाह बेहतरीन फसल थी पी असी। ते साग दिखा रही के साग भी इतना जरा ना राधा पे दिते पे वीडियो दे विच। ਇਹ ਸੀ ਸਾਡਾ ਹਮਸਾਇਆ ਹੈ ਹਾਜੀ ਸਾਵਣ ਖਾਨ। ਹਾਜੀ ਸਾਵਣ ਜਦਾ ਤੇਰਾ ਕੀ ਹਾਲ ਹੈ? ਠੀਕ ਹਮਸਾਇਆ। ਦੂਜਾ ਨਾਨਾ ਦਾ ਜਲੇ ਮੈਂ ਨਾਨੇ ਦਾ ਸੱਕਾ ਸੌ ਤਰਾ ਵਾਲਾ ਵੀ ਜੋ ਨਾਨਾ ਸੀ ਜਾਣਾ। ਹਾਜੀ ਇਹ ਮੇਰੇ ਨਾਨੇ ਦਾ ਬਿਲਕੁਲ ਸੱਕਾ ਸੌ ਤਰੇ ਤੇ ਸਹਿਰਾ ਵੀ ਮਤਰਾਇਆ ਨਾਨਾ ਥਿਆ ਸੀ। ਮਿਹਨਤ ਕਸ਼ ਬੰਦਾ ਹੈ ਜੀ ਆਪ। ਬਾਕੀ ਅੱਲਾ ਪਾਕ ਇਹਨਾਂ ਨੂੰ ਸਲਾਮਤ ਰੱਖੇ। ਅੱਲਾ ਪਾਕ ਹਰ ਮੁਸਲਮਾਨ ਨੂੰ ਜੋ ਨਾ ਰਿਜ਼ਕੇ ਹਲਾਲ ਅਤਾ ਫਰਮਾਵੇ। ਤੇ ਅਸਾਂ ਡੁੱਲਦੇ ਪੈਸੇ ਅੱਗੂ ਤੇ ਦੇਦੇ ਸੇ ਜ਼ਮੀਨਾਂ ਵਗੈਰਾ ਆਪਣੀਆਂ ਖੁੱਬੇ ਦੇ ਵੱਡੇ ਸੇ, ਤੇ ਤੁਸੀਂ ਕੋ ਵੀ ਦੇਖ ਲੈਂਦੇ ਸੀ ਤੇ ਆਪ ਵੀ ਦੇਦੇ ਸੇ। ਕਾਫੀ ਅਰਸੇ ਬਾਅਦ ਅਸਾਂ ਆਏ ਸੀ ਇੱਥਾਂ। ਤੇ ਵਿਊਵਰਸ ਮੇਰੇ ਪਿਓ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਹਰ ਜਗ੍ਹਾ ਤੇ ਜੋ ਹੈ ਨਾ ਸਬਜ਼ਾ ਹੀ ਸਬਜ਼ਾ ਹੈ। ਮਾਸ਼ਾਅੱਲਾ ਬਿਲਕੁਲ ਬਿਹਤਰੀਨ ਮਹਿਕੂਦ ਨੇ, ਬੜਾ ਹੀ ਅੱਛਾ ਵਿਊ ਲੱਗਦਾ ਪਿਆ ਮਾਸ਼ਾਅੱਲਾ। ਤੁਸਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ ਕਿ ਮਾਹੌਲ ਕਿਵੇਂ ਹੈ। ਹਤਰ ਸਰ ਸਬਜ਼ ਹੈ ਮਾਸ਼ਾਅੱਲਾ। ਗੰਦਮ ਇੱਕ ਬੰਦ ਤਾਂ ਤੁਸਾਂ ਕੋ ਦਿਖਾ ਲਿੱਤੇ ਸੇ, ਅਗਲੇ ਬੰਦ ਤੋਂ ਵਿੰਦ ਪੈਸੇ। ਤੇ ਇਹ ਕਿਆ ਹੈ? ਅੱਛਾ ਮੇਰ ਵੀ ਮਾਸ਼ਾਅੱਲਾ ਵਿਊਅਰਸ ਇਤਾਂ ਥੇ ਬਨ ਇਹਦਾ ਟੇਸਟ ਚੈੱਕ ਕਰਦੇ ਸੀ ਕਿ ਕੈਸਾ ਹੈ। ਖੱਟਾ ਖੱਟਾ ਜਿਹਾ ਹੈ, ਕਿਉਂ ਹਾਲੀ ਮੌਸਮ ਬੇਰੇ ਦਾ ਕਾਨੇ ਨਾ ਵਜਾ ਕੇ ਖੱਟਾ ਖੱਟਾ ਜਾਏ। ਤੇ ਦੋਸਤੋ ਇਹ ਟਾਈਮ ਅਸਾਂ ਪਹੁੰਚ ਚੁੱਕੇ ਹਾਂ ਆਪਣੇ ਦੂਜੇ ਖੇਤ ਦੇ ਵਿੱਚ। ਮਾਸ਼ਾਅੱਲਾ ਇੱਥੋਂ ਦੀ ਫਸਲ ਇਤਨਾ ਵਧੀਆ ਤਾਂ ਕਹੋ ਨਹੀਂ ਜਿਤਨਾ ਪਹਿਲੇ ਹੀ ਦੇ ਵਿੱਚ ਖੇਤ ਦੇ ਵਿੱਚ ਹੈ। ਇਹ ਵੀ ਮੈਂ ਤੁਸੀਂ ਕੋ ਦਿਖਾ ਰਿਹਾ, ਸੋ ਦੇਖ ਸਕਦੇ ਹੋਵੇ ਇਹ ਦੇਖ ਸਕਦੇ ਹੋਵੇ। ਲੇਕਿਨ ਇੱਥਾਂ ਜੋ ਨਾ ਸਿਰਫ ਗੰਦਮ ਹੀ ਕਾਸਟ ਥਈ ਪਈ ਹੈ, ਸਿਰਫ ਕਣਕ ਹੀ ਕਣਕ ਹੈ ਬਸ, ਵੀ ਕੋਈ ਕਿਸੇ ਕਾਨੇ ਨਾ ਇੱਥੇ ਸਾਗ ਨਾ ਬਰਸੀਨ ਵਗੈਰਾ ਕੋਈ ਕਿਸੇ ਕਾਨੇ, ਸਿਰਫ ਕਣਕ ਤਾਂ ਆਉਣ ਲਈ ਹੁੰਦੇ ਆ। ਇੱਥਾਂ ਤਾਂ ਇਤਨਾ ਵਧੀਆ ਕਾਨੀ ਥੀ ਪਈ ਹੈ ਕਣਕ, ਲੇਕਿਨ ਜਿਹੜਾ ਨਾ ਮਾਸ਼ਾਅੱਲਾ ਲੇਕਿਨ ਵਿਊ ਬੜਾ। ਤੇ ਵਿਊਵਰ ਕਿਉਂਕਿ ਤੁਸੀਂ ਕੋ ਪਤਾ ਹੈ ਅੱਜ ਮੇਰਾ ਯੂਟਿਊਬ ਦਾ ਪਹਿਲਾ ਵਲੌਗ ਹੈ। ਮੈਂ ਕੋਈ ਯੂਟਿਊਬ ਦਾ ਇਤਨਾ ਐਕਸਪੀਰੀਅੰਸ ਤਾਂ ਕਾਨੀ ਕਿ ਵਲੌਗ ਵਗੈਰਾ ਕਿਵੇਂ ਸਟਾਰਟਿੰਗ ਕਰੀ ਦੇਈ ਹੋਏ। ਤੇ ਇਨਸ਼ਾਅੱਲਾ ਜਲਦੀ ਜਲਦੀ ਅਸਾਂ ਵੀ ਯੂਟਿਊਬ ਦੇ ਵਲੌਗ ਸਟਾਰਟ ਕਰਨ ਦੇ ਬਾਰੇ ਦੇ ਵਿੱਚ ਉਹ ਵੀ ਸਿੱਖ ਵੇ ਸੋ, ਕਿਉਂਕਿ ਹਰ ਇਨਸਾਨ ਜੋ ਹੈ ਨਾ ਮਾਂ ਦੇ ਪੇਟੋਂ ਤਾਂ ਨਹੀਂ ਸਿੱਖਿਆ ਹੁੰਦਾ, ਦੁਨੀਆਦਾਰੀ ਦੇ ਵਿੱਚ ਆ ਕੇ ਹੀ ਸਾਰਾ ਕੁਝ ਸਿੱਖਦੇ ਹੋ। ਤੇ ਅਸਾਂ ਹੁਣ ਵਾਪਸ ਵਜੇ ਵੇਂਦੇ ਸੀ ਘਰ ਤੋਂ, ਉੱਥੇ ਰੁਲ ਕੇ ਚਾਏ ਪੀਂਦੇ ਸੀ, ਚਾਏ ਬੜੀ ਪਿਓ ਸੀ। ਕਿਉਂਕਿ ਪਤਾ ਹੈ ਸਰਦੀਆਂ ਦਾ ਮੌਸਮ ਹੈ, ਚਾਏ ਮਿਲ ਵਜੇ ਆਏ ਹਾਏ ਕਿਆ ਸੀਨ ਹੋਵੇ। ਡੁੱਲਦੇ ਪਏ ਹੁਣ ਘਰ ਦੇ ਬਿਲਕੁਲ ਹੀ ਕਰੀਬ ਆ ਗਏ ਸੀ, ਚਾਏ ਵਗੈਰਾ ਪੀਂਦੇ ਸੀ। ਚਾਏ ਵਗੈਰਾ ਪੀ ਕੇ ਤੇ ਇਨਸ਼ਾਅੱਲਾ ਦੁਬਾਰਾ ਵਾਲਾ। ਤੇ ਦੋਸਤੋ ਚਾਏ ਵਗੈਰਾ ਪੀਵਣ ਤੋਂ ਬਾਅਦ ਅਸੀਂ ਡੁੱਲਦੇ ਪਏ ਸੀ ਜੁਮਾ ਮੋੜ ਚੌਕ ਸਕੀ ਸਰਵਰ ਦੇ, ਕਿਉਂਕਿ ਮੈਂ ਸਕੀ ਸਰਵਰ ਦਾ ਹੀ ਰਹਿਣ ਵਾਲਾ, ਕਿਉਂਕਿ ਮੇਰਾ ਉੱਥਾਂ ਕੰਮ ਕਾਰੋਬਾਰ ਹੈ। ਉੱਥੇ ਡੁੱਲਦੇ ਪੈਸੇ ਇਨਸ਼ਾਅੱਲਾ ਉੱਥੇ ਡੁੱਲ ਕੇ ਮਜ਼ੀਦ ਵੀ ਸਭ ਅਪਡੇਟ। ਕਿਉਂਕਿ ਮੈਂ ਇੱਥਾਂ ਸਕੀ ਸਰਵਰ ਦੇ ਵਿੱਚ ਇੱਕ ਟਰੈਵਲ ਏਜੰਟ ਹਾਂ। ਅਲਹਮਦੁਲਿਲਾ 2014 ਕਿ ਮੈਂ ਇੱਥਾਂ ਕੰਮ ਕਰਨਾ ਪਿਆ ਸਕੀ ਸਰਵਰ ਦੇ ਵਿੱਚ ਅਲਹਮਦੁਲਿਲਾ। ਅਤੇ ਸਕੀ ਸਰਵਰ ਦੀ ਪਹਿਲੀ ਟਰੈਵਲ ਏਜੰਸੀ ਮੇਰੀ ਆਪਣੀ ਹੈ, ਦੁਬਈ ਟਰੈਵਲ ਏਜੰਸੀ ਦੇ ਨਾਂ 'ਤੇ। ਅਤੇ ਇੱਥੋਂ ਹੁਣ ਪਹੁੰਚ ਗਏ ਸੀ, ਇੱਥੋਂ ਕੋਈ ਦਫ਼ਤਰ ਦੇ ਕੰਮ ਕਾਰ ਵਗੈਰਾ ਕਰਨ ਇਨਸ਼ਾਅੱਲਾ ਇਹ ਕਰਦੇ ਸੀ, ਕਰਕੇ ਅਤੇ ਵੱਲ ਮਿਲਦੇ ਸੀ ਥੋੜ੍ਹੀ ਦੇਰ ਤੋਂ ਬਾਅਦ। ਅਤੇ ਦੋਸਤੋ ਉਮੀਦ ਕਰਨਾ ਸੋਕੂ ਅੱਜ ਦਾ ਇਹ ਵਲੌਗ ਤੁਹਾਨੂੰ ਹੀ ਅੱਛਾ ਲੱਗਿਆ ਸੀ। ਅਤੇ ਅੱਜ ਦੇ ਵਲੌਗ ਦੇ ਇੱਥੇ ਐਂਡ ਕਰਨ ਦੇ ਸੀ, ਮੈਂ ਬੈਠਾ ਆਪਣੇ ਦਫ਼ਤਰ ਦੇ ਵਿੱਚ, ਕਿ ਦਫ਼ਤਰ ਦਾ ਕੰਮ ਕਾਰ ਹਾਲੇ ਬਹੁਤ ਹੀ ਜ਼ਿਆਦਾ ਹੈ। ਇਨਸ਼ਾਅੱਲਾ ਮਿਲਸੂ ਕੱਲ੍ਹ, ਇਨਸ਼ਾਅੱਲਾ ਨਿਊ ਅਗਲੇ ਵਲੌਗ ਦੇ।